ਸੇਦਕਾ ਚੌਂਕ ਲਾਗੇ ਸਥਿਤ ਦੁੱਗਲ ਮੋਬਾਈਲ ਬਰਲਟ ਦੀ ਦੁਕਾਨ ਦੇ ਬਾਹਰੋਂ ਚਿੱਟੇ ਦਿਨ 11 ਵਜੇ ਦੇ ਕਰੀਬ ਦੋ ਸਕੂਟਰੀ ਸਵਾਰ ਨੌਜਵਾਨਾਂ ਨੇ ਦੋ ਗੀਜ਼ਰ ਚੋਰੀ ਕਰ ਲਏ। ਨੌਜਵਾਨਾਂ ਦੀ ਸਾਰੀ ਕਰਤੂਤ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਪਹਿਲਾਂ ਵੀ ਦੁਕਾਨ ਤੋਂ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ। ਦੱਸਣਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਚੋਰਾਂ ਵੱਲੋਂ ਬਿਨਾਂ ਕਿਸੇ ਖੌਫ ਤੋਂ ਲਗਾਤਾਰ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੁਕਾਨ ਦੇ ਮਾਲਕ ਗਗਨ ਦੁੱਗਨ ਨੇ ਦੱਸਿਆ ਕਿ ਉਤਿਹਾਰਾਂ ਦੇ ਸੀਜ਼ਨ ਕਾਰਨ ਉਹ ਆਪਣੀ ਦੁਕਾਨ ਤੇ ਵਿਅਸਤ ਸਨ। ਦੁਕਾਨ ਦੇ ਬਾਹਰ ਡਿਸਪਲੇ ਕਿਤੇ ਗੀਜ਼ਰ ਦੋ ਸਕੂਟਰੀ ਸਵਾਰ ਚੁੱਕੇ ਲੈ ਗਏ। ਉਹਨਾਂ ਨੇ ਕਿਹਾ ਕਿ ਫਿਲੌਰ ਦੇ ਹਾਲਾਤ ਕਾਫੀ ਖਰਾਬ ਹੋ ਚੁੱਕੇ। ਕੁਝ ਸਮਾਂ ਪਹਿਲਾਂ ਚੋਰ ਉਹਨਾਂ ਦੇ ਨਾਲ ਲੱਗਦੇ ਮੋਦੀ ਖਾਨੇ ਤੋਂ ਵੀ ਚੋਰੀ ਕਰ ਚੁੱਕੇ। ਉਹਨਾਂ ਨੇ ਕਿਹਾ ਕਿ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਉਹਨਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਆਮ ਦੁਕਾਨਦਾਰਾਂ ਨੂੰ ਰਾਹਤ ਦਿੱਤੀ ਜਾਵੇ। ਇਸ ਸੰਬੰਧੀ ਥਾਣਾ ਫਿਲੌਰ ਦੇ ਡਿਊਟੀ ਅਫਸਰ ਸੁਰਿੰਦਰ ਪਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹਜੇ ਨਹੀਂ ਆਇਆ, ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ। ਮੇਰਾ ਨਾਮ ਗਗਨ ਕੁਮਾਰ ਆ ਅਤੇ ਆਪਣੀ ਦੁੱਗਲ ਮਾਲ ਵਰਲਡ ਸ਼ੋਪ ਆ ਅਤੇ ਆਪਣੇ ਨਾ ਸਵੇਰੇ 11:30 ਦਾ ਟਾਈਮ ਆ ਅਤੇ ਇੱਕ ਐਕਟੀਵਾ ਅਤੇ ਦੋ ਜਣੇ ਆਏ ਆ। ਐਕਟੀਵਾ ਦਾ ਨੰਬਰ ਪਛਾਣ ਨਹੀਂ, ਆਪਣੇ ਗੀਜ਼ਰ ਚੱਕ ਹੋਏ ਦੋ ਅਤੇ ਬਾਹਰੋਂ ਹੀ ਗੀਜ਼ਰ ਲੈ ਕੇ, ਵੀਡੀਓ ਉਹਨਾਂ ਦੀ ਬਣੀ ਆ। ਸਾਨੂੰ ਹੁਣ ਇਹ ਆ ਪ੍ਰਸ਼ਾਸਨ ਤੋਂ ਮੰਗ ਵੀ ਇਹ ਬੰਦੇ ਹੁਣ ਜ਼ਿਆਦਾ ਹੀ ਕੰਮ ਵਧਿਆ ਹੋਇਆ ਫਲੋਰ ਦੇ ਵਿੱਚ। ਪਹਿਲਾਂ ਵੀ ਇੱਥੇ ਬਹੁਤ ਰੋਜ਼ ਹੀ ਕੋਈ ਨਾ ਕੋਈ ਘਟਨਾ ਹੁੰਦੀ ਸਾਡੇ ਨਾਲ ਦੀ ਸ਼ੋਪ 'ਤੇ, ਜਿਹੜੀਆਂ ਪਹਿਲਾਂ ਦੋ ਚੋਰੀਆਂ ਹੋਈਆਂ ਸਵੇਰੇ 5 ਵਜੇ, ਇੱਕ ਸਾਡੇ ਨਾਲ ਦੇ ਮੋਦੀ ਖਾਨੇ 'ਤੇ ਹੋਈ ਆ, ਇੱਕ ਲੈਨੋ ਪਾਰ ਹੋਈ ਸੀ ਕਿਸੇ ਕੋਸਮੈਟਿਕ ਦੀ ਸ਼ੋਪ 'ਤੇ, ਹਾਰ ਹੂਰ ਚੋਰੀ ਹੋਏ ਸੀ ਅਤੇ ਹੁਣ ਅੱਜ ਇਹ ਗੀਜ਼ਰ ਚੱਕ ਕੇ ਲੈ ਕੇ ਗਏ ਆ ਦੋ। ਹਾਂਜੀ ਹਾਂਜੀ, ਦੋ ਤਿੰਨ ਵੀਡੀਓ ਹੈਗੀਆਂ ਮੇਰੇ ਕੋਲ ਸੀਸੀਟੀਵੀ ਦੀਆਂ, ਉਹ ਤੁਹਾਨੂੰ ਮੈਂ ਦਿਖਾਉਂਦਾ। ਬਸ ਦੇਣੀ ਸੀ ਅੱਜ ਦੁਸਹਿਰੇ ਦੀਵਾਲੀ ਕਰਕੇ ਬੀਜੀ ਹੋਣ ਕਰਕੇ ਹਲੇ ਜਾ ਨਹੀਂ ਹੋਇਆ ਅਤੇ ਵੈਸੇ ਉਹਨਾਂ ਨੂੰ ਕਾਲ ਕੀਤਾ ਜੀ। ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਇਹਨਾਂ ਨੂੰ ਅੰਦਰ ਕੀਤਾ ਜਾਵੇ, ਹਮ ਘੁੰਮਣ ਡਏ ਆ ਜਾਂ ਹੁਣ ਅੱਜ ਜਿੱਦਾਂ ਹੋਇਆ ਕੱਲ੍ਹ ਨੂੰ ਫਿਰ ਇਹਨਾਂ ਨੂੰ ਫਿਰ ਛੂਟ ਮਿਲੀ ਆ, ਸਮਝ ਲਓ ਹੁਣ ਛੂਟ ਇਹਨਾਂ ਦੀ ਤਾਂ ਹੀ ਬੰਦ ਹੋਣੀ ਆ ਜਦੋਂ ਅੰਦਰ ਇਹਨਾਂ ਦੇ ਛਿੱਤਰ ਪਰੇਟ ਹੋਣੀ ਆ।